श्रीकाल जी, पंजाबी मीडिया देख रहे सारे दर्शकों का बहुत बहुत स्वागत है। आज साढ़े नाल मौजूद ने पीटीसी अवार्ड्स के बेस्ट एक्टर क्रिटिक्स के विनर कुलजिंदर सिंह सिद्धू जी। कुलजिंदर जी, स्वागत है थोड़ा बहुत बहुत एक बार फिर पंजाबी मीडिया से। थैंक यू वेरी मच समीर, एंड पंजाबी मीडिया देख रहे सारे दर्शकों को भी सत श्री अकाल जी। कुलजिंदर जी, सब तो पहला तीन तीन अवार्ड जीत गए ने हुण, ते किदां दा महसूस हो रहा? बहुत वधिया लग रहा जी, बड़ी प्राउड मूवमेंट है, क्योंकि साडा हक फिल्म जिहड़ी है, पहली गल तां उहनूं कंसीव करना अपने आप च टफ सीगा, फिर कंसीव करके फिल्म नूं बणाउणा, फिल्म बणा के फिर रिलीज़ करना, हर स्टेज दे उप्पर स्ट्रगल सी, एंड रिलीज़ होण तों बाद उहदा ब्लॉकबस्टर हिट होणा, सारा कुछ बहुत वधिया इस फिल्म दे नाल होया। शुरू तों लै के स्ट्रगल जरूर सी, बट दैट वॉज पार्ट ऑफ लाइफ। सो उस तों बाद इहदा जिहड़ा कंकलूजन होया पी टी सी अवार्ड विच, इस फिल्म नूं टोटल चार अवार्ड मिले ने, इन्हां तीन अवार्ड्स तों अलावा एक ट्रॉफी जिहड़ी साडी हीरोइन है द्रिति सहाय, उहनूं वी मिली है बेस्ट क्रिटिक एक्ट्रेस दी। सो बहुत प्राउड मूवमेंट है साडी सारी टीम दी, असीं सारे बड़े खुश हां कि सानूं रिकग्निशन मिली है पी टी सी वल्लों वी। कुलजिंदर जी, हुण तुहानूं तुहाडी पहली ही फिल्म च बेस्ट एक्टर दा अवार्ड मिल गया, ओह वी क्रिटिक्स वल्लों, ते हुण तुहानूं थोड़ा मतलब नेक्स्ट फिल्म जदों वी तुसीं करन जाओगे, आई एम श्योर जल्दी शुरू कर दोगे, कोई बर्डन भी होएगा कि इस तो ऊपर परफॉर्म करना है यार, मेरी ऑडियंस है ते मैनू इस तो ऊपर परफॉर्म होन करके दिखाना है? डेफिनेटली जी, रिस्पॉन्सिबिलिटी वधदी है जदों तुसीं कोई मुकाम हासिल करते हो, हुण इस अवार्ड दे नाल जिहड़ा क्रिटिक्स वल्लों दित्ता गया बेस्ट एक्टर दा, होर ज़्यादा रिस्पॉन्सिबिलिटी वध गई है, थोड़ा होर सीरियसनैस नाल काम होगा, एंड नैक्सट जिहड़ा प्रोजेक्ट साडा आ रहा है योधा द वॉरियर, सो उहदे लई काफ़ी मेहनत की जा रही है, एंड आई एम श्योर के वह भी एक अपने आप च बेंच मार्क होगा, एक माइलस्टोन असीं सैट करांगे उहदे नाल पंजाबी सिनेमा दे विच। अच्छा जी, ते तुसीं हुण जिहड़ा अवार्ड जिते, तुसीं इहदी अवार्ड तां चलो ठीक है, बाकी तुसीं बहुत ज़्यादा सक्सैस प्राप्त कर ली है अपनी पहली फिल्म तों बाद, तुसीं इह सारी सक्सैस दा क्रेडिट किहनूं देना चाहोगे? देखो समीर, कोई एक जां दो बंदे नहीं है, बहुत सारे लोग ने जिन्हां ने बहुत वड्डा कॉन्ट्रीब्यूशन इस फिल्म दे विच दित्ता है। अच्छा। सारयां दे नाम लैणे मतलब मैं भुल भी जाऊँगा फिर गुस्ताखी होगी, बट बहुत सारे लोग ने, सब तो पहले मेरे जिहड़े पार्टनर ने जिन्हां ने मोढे नूं मोढा जोड़ के मेरे नाल फिल्म बनाई, दिनेश सूद, उन्हां तों बिना इह पॉसीबल नहीं सी, बहुत वड्डा उन्हां दा शुरू तों ही कॉन्ट्रीब्यूशन रहा इस फिल्म दे विच, बीइंग अ प्रोड्यूसर वी, एक्टर वी, एंड इहनूं क्रिटिसाइज़ वी उन्हां ने दब के कीता थ्रू आउट, एंड जे उन्हां दा स्टैंड ना हुंदा तां शायद ਵਧੀਆ ਪ੍ਰੋਡਕਟ ਨਾ ਬਣਦਾ। ਫਿਰ ਮੇਰੀ ਵਾਈਫ ਹੈ ਨਿਧੀ ਸਿੱਧੂ ਜੀ ਨੇ ਸਾਰੀ ਪ੍ਰੋਡਕਸ਼ਨ ਸੰਭਾਲੀ ਸੀ, ਬੜਾ ਟਫ ਟਾਈਮ ਸੀਗਾ, ਸਲੀਪਲੈਸ ਨਾਈਟਸ ਦੇਖੀਆਂ ਉਹਨੇ। ਸੋ ਇਸੇ ਤਰ੍ਹਾਂ ਹੀ ਡਾਇਰੈਕਟਰ ਮਨਦੀਪ ਪਾਲ, ਹੀ ਡਿਡ ਗ੍ਰੇਟ ਜੋਬ ਵਿਦ ਦਿਸ ਫਿਲਮ। ਸੋ ਮੇਰੇ ਜਿਹੜੇ ਐਕਟਿੰਗ ਟ੍ਰੇਨਰ ਸੀ ਸ਼ੈਮੂਅਲ ਜੌਨ, ਉਹਨਾਂ ਨੇ ਸਾਡੀ ਜਿਹੜੀ ਵਰਕਸ਼ਾਪ ਲਗਾਈ ਸੀ ਉਹਦਾ ਬਹੁਤ ਹੈਲਪ ਹੋਈ ਸਾਨੂੰ ਥਰੂ ਆਊਟ, ਸ਼ੂਟਿੰਗ ਦੇ ਵਿੱਚ ਵੀ ਉਹ ਸਾਡੇ ਨਾਲ ਰਹੇ। ਜਿਹੜਾ ਬੈਸਟ ਐਕਟਰ ਕ੍ਰਿਟਿਕਸ ਐਂਡ ਬੈਸਟ ਐਕਟਰੈਸ ਦਾ ਅਵਾਰਡ ਮਿਲਿਆ ਹੈ ਮੈਨੂੰ ਤੇ ਪ੍ਰੀਤੀ ਨੂੰ, ਆਈ ਥਿੰਕ ਸ਼ੈਮੂਅਲ ਜੌਨ ਨੂੰ ਕ੍ਰੈਡਿਟ ਜਾਂਦਾ ਹੈ, ਕਿਉਂਕਿ ਉਹਨਾਂ ਨੇ ਸਾਡੀ ਇਹ ਤਿਆਰੀ ਕਰਵਾਈ ਸੀਗੀ। ਸੋ ਯੰਗਰ ਬ੍ਰਦਰ ਅਪਰਿੰਦਰ ਹੈ, ਉਹਨੇ ਬਹੁਤ ਮਿਹਨਤ ਕੀਤੀ, ਇੱਥੇ ਸਾਰੀ ਟੀਮ ਜਿਹੜੀ ਓ ਐਕਸ ਐਲ ਫੈਮਿਲੀ ਦੀ ਸਾਡੇ ਨਾਲ ਜੁੜੀ ਹੋਈ, ਉਹਨਾਂ ਦਾ ਬਹੁਤ ਕੰਟਰੀਬਿਊਸ਼ਨ ਸੀਗਾ। ਸੋ ਫਿਲਮ ਜਦੋਂ ਬਣ ਗਈ, ਰਿਲੀਜ਼ ਹੋਣ ਦੇ ਟਾਈਮ ਇੱਕ ਹੋਰ ਫੇਸ ਸੀਗਾ, ਉਹਦੇ 'ਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਮੈਂ ਮੈਂਸ਼ਨ ਕਰਨਾ ਚਾਹੂੰਗਾ, ਜਿਵੇਂ ਲੁਧਿਆਣੇ ਵਿੱਚ ਸਾਡਾ ਜਿਹੜਾ ਫਰੰਟ ਸੰਭਾਲਿਆ ਹੋਇਆ ਸੀ ਰਾਜੇਸ਼ ਸੂਦ ਐਂਡ ਯੋਗੇਸ਼ ਸੂਦ, ਜਿਹੜੇ ਬ੍ਰਦਰ ਨੇ ਸੂਦ ਸਾਹਿਬ ਦੇ, ਜਿਹੜੇ ਵੱਡੇ ਬ੍ਰਦਰ ਨੇ, ਸੋ ਉਹਨਾਂ ਨੇ ਬੜਾ ਸਾਡੇ ਨਾਲ ਸਹਿਯੋਗ ਕੀਤਾ, ਕਿਉਂਕਿ ਬੜਾ ਟਫ ਟਾਈਮ ਸੀਗਾ, ਕਈ ਤਰ੍ਹਾਂ ਦੇ ਪ੍ਰੋਟੈਸਟ ਹੋ ਰਹੇ ਸੀ ਸ਼ਿਵਸੈਨਾ ਜੇ ਉਹ, ਇੱਧਰ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਵੱਲੋਂ, ਇਸੇ ਤਰ੍ਹਾਂ ਹੀ ਬਠਿੰਡੇ 'ਚ ਅਮਰਦੀਪ ਗਿੱਲ ਸੀ ਸਾਡੇ ਐਕਸਪੋਰਟਰ, ਹਰ ਜਗ੍ਹਾ 'ਤੇ ਉੱਥੇ ਸਨੀ ਵੀ ਸੀ, ਬਹੁਤ ਸਾਰੇ ਲੋਕ ਨੇ, ਪਰ ਜਿਵੇਂ ਮੈਂ ਕਿਹਾ ਮੈਂ ਨਾਮ ਭੁੱਲ ਜੂੰਗਾ, ਇਸ ਕਰਕੇ ਮੈਂ ਉਹ ਡਿਟੇਲ 'ਚ ਜ਼ਿਆਦਾ ਜਿੰਨਾ ਜਾਵਾਂਗਾ ਫਿਰ। ਸੋ ਮੇਰੇ ਮਦਰ ਜਿਨ੍ਹਾਂ ਨੇ ਥਰੂ ਆਊਟ ਬਲੈਸਿੰਗਸ ਜਿਨ੍ਹਾਂ ਦੀਆਂ ਰਹੀਆਂ ਨੇ, ਸੋ ਉਹਨਾਂ ਦਾ ਵੀ ਬਹੁਤ ਮੈਂ ਮੰਨਦਾ ਹਾਂ ਕਿ ਆਸ਼ੀਰਵਾਦ ਦੇ ਕਰਕੇ ਸਾਰਾ ਕੁਛ ਪੋਸੀਬਲ ਹੋਇਆ। ਕੁਲਜਿੰਦਰ ਜੀ, ਇੱਕ ਗੱਲ ਮੈਨੂੰ ਤਾਂ ਸਰਪ੍ਰਾਈਜ਼ਿੰਗ ਲੱਗੀ, ਕਿਉਂਕਿ ਆਈ ਐਮ ਸ਼ੋਰ ਤੁਹਾਨੂੰ ਵੀ ਲੱਗੀ ਹੋਏਗੀ, ਕਿ ਜਦੋਂ ਨੋਮੀਨੇਸ਼ਨਸ ਆਏ ਸੀ ਤੁਹਾਡਾ ਉੱਥੇ ਬੈਸਟ ਐਕਟਰ ਦੀ ਕੈਟੇਗਰੀ 'ਚ ਨਾਮ ਨਹੀਂ ਸੀ, ਤੇ ਜਦੋਂ ਨਾਮ ਤੁਹਾਡਾ ਬੈਸਟ ਫੋਰ ਕ੍ਰਿਟਿਕਸ ਅਨਾਊਂਸ ਹੋਇਆ, ਤੇ ਉਦੋਂ ਤੁਹਾਨੂੰ ਕਿੰਨਾ ਸਰਪ੍ਰਾਈਜ਼ਿੰਗ ਲੱਗਿਆ, ਤੇ ਥੋੜਾ ਉਸ ਮੂਮੈਂਟ ਨੂੰ ਥੋੜਾ ਡਿਸਕ੍ਰਾਈਬ ਕਰੋ। ਹਾਂ ਡੈਫੀਨੇਟਲੀ ਸਮੀਰ, ਅਸੀਂ ਸਾਰੀ ਟੀਮ ਐਕਸਪੈਕਟ ਕਰ ਰਹੀ ਸੀ ਕਿ ਅਸੀਂ ਵਧੀਆ ਕੰਮ ਕੀਤਾ, ਐਂਡ ਬਾਕੀਆਂ ਦਾ ਵੀ ਇਹ ਮੰਨਣਾ ਸੀਗਾ, ਮੇਰੇ ਡਾਇਰੈਕਟਰ ਦਾ ਵੀ, ਸਾਰਿਆਂ ਦਾ, ਕਿ ਕੁਲਜਿੰਦਰ ਯੂ ਡਿਡ ਗੁੱਡ ਜੋਬ, ਐਂਡ ਜਿਹੜਾ ਬੈਸਟ ਮੇਲ ਡੈਬਿਊ ਆ ਉਹਦੇ ਵਿੱਚ ਨੋਮੀਨੇਸ਼ਨ ਤਾਂ ਆਪਣੀ ਪੱਕੀ ਹੈ, ਐਂਡ ਈਵਨ ਅਵਾਰਡ ਵੀ ਪੱਕਾ ਹੈ, ਮਨਦੀਪ ਨੂੰ ਇਹ ਲੱਗ ਰਿਹਾ ਸੀ। ਅੱਛਾ। ਤੇ ਜਦੋਂ ਨੋਮੀਨੇਸ਼ਨ ਆਈ ਤੇ ਉਹਦੇ ਵਿੱਚ ਜਦੋਂ ਚੱਲਿਆ ਪੀ ਟੀ ਸੀ ਦੇ ਉੱਪਰ ਪ੍ਰੋਗਰਾਮ, ਅਸੀਂ ਦੇਖ ਰਹੇ ਸੀ ਸਾਰੇ, ਐਂਡ ਸਾਰੀਆਂ 9 ਕੈਟਾਗਰੀਜ਼ ਵਿੱਚ ਅਸੀਂ ਨੋਮੀਨੇਟ ਹੋ ਗਏ, ਪਰ ਇਸ ਕੈਟਾਗਰੀ 'ਚ ਉਹਨਾਂ ਨੇ ਨੋਮੀਨੇਟ ਹੀ ਨਹੀਂ ਕੀਤਾ। ਹਾਂਜੀ। ਸੋ ਦੇ ਵਰ 9 ਅਦਰ ਐਕਟਰਸ,
ਸੋ ਇਟ ਵਾਸ ਆਈ ਮੀਨ ਹਾਰਟ ਬ੍ਰੇਕਿੰਗ ਥੋੜਾ ਬੁਰਾ ਲੱਗਾ ਕਿ ਯਾਰ ਇਹ ਕੀ ਗੱਲ ਬਣੀ ਹੈ ਨਾ ਆਈ ਵਾਸ ਨਾਟ ਐਕਸਪੈਕਟਿੰਗ ਫਿਰ ਲੱਗਾ ਸ਼ਾਇਦ ਬੈਸਟ ਐਕਟਰ ਦੀ ਕੈਟਾਗਰੀ ਚ ਨਾ ਰੱਖ ਲਿਆ ਹੋਵੇ ਅੱਗੇ ਉਹਦੇ ਵਿੱਚ ਵੀ ਨਹੀਂ ਸੀ ਅੱਛਾ ਸੋ ਥੋੜੀ ਦੇਰ ਲਈ ਬੁਰਾ ਲੱਗਾ ਬਟ ਦੈਨ ਠੀਕ ਹੈ ਕਿ ਯਾਰ ਕਿਤੇ ਕਮੀ ਹੋਣੀ ਹੈ ਯਾਰ ਦੇਰ ਮਸਟ ਬੀ ਹੈ ਨਾ ਕਿਉਂਕਿ ਜਿਹੜੇ ਬਾਕੀ ਵੀ ਹੋਏ ਸੀ ਉਹ ਵੀ ਬਹੁਤ ਵੱਡੇ ਨਾਮ ਸੀ ਹਾਂ ਯੈਸ ਐਂਡ ਫਿਰ ਜਦੋਂ ਜਿਹੜੀ ਗੱਲ ਤੁਸੀਂ ਪੁੱਛੀ ਹੈ ਈਵੈਂਟ ਦੇ ਉੱਪਰ ਜਦੋਂ ਮੈਂ ਪਹੁੰਚਿਆ ਸੋ ਮੈਨੂੰ ਸਭ ਤੋਂ ਜ਼ਿਆਦਾ ਉਮੀਦ ਸੀਗੀ ਕਿ ਜਿਹੜਾ ਸਕਰੀਨ ਪਲੇ ਦਾ ਅਵਾਰਡ ਹੈ ਉਹ ਮਿਲਣਾ ਚਾਹੀਦਾ ਕਿਉਂਕਿ ਜਿੰਨੇ ਵੀ ਇੰਡਸਟਰੀ ਦੇ ਲੋਕਾਂ ਨੇ ਦੇਖੀ ਸੀ ਸਭ ਨੇ ਕਿਹਾ ਕਿ ਸਕਰੀਨ ਪਲੇ ਵਿੱਚ ਯੂ ਡਿਡ ਫੈਬ ਜੋਬ ਐਂਡ ਬਹੁਤ ਮਿਹਨਤ ਵੀ ਹੋਈ ਸੀ ਉਹ ਸਕਰੀਨ ਪਲੇ ਦੇ ਉੱਪਰ ਸੋ ਮੈਂ ਥੋੜ੍ਹਾ ਜਿਹਾ ਲੇਟ ਪਹੁੰਚਿਆ ਅਤੇ ਉਹ ਵੀ ਮੈਨੂੰ ਮਨਦੀਪ ਜੀ ਨੇ ਰਿਸੀਵ ਕੀਤਾ ਐਂਡ ਮੈਨੂੰ ਸੀ ਸਪੈਸ਼ਲੀ ਮੇਰੀ ਵਾਈਫ ਬਹੁਤ ਡਿਸਪੁਆਇੰਟ ਹੋਈ ਕਹਿੰਦੀ ਕਿ ਯਾਰ ਇਹੀ ਇੱਕ ਮੌਕਾ ਸੀ ਤੇਰਾ ਇਸ ਸਟੇਜ ਦੇ ਉੱਪਰ ਜਾਣ ਦਾ ਐਂਡ ਯੂ ਲੋਸਟ ਦੈਟ ਅਪਰਚੁਨਿਟੀ ਆਲਸੋ ਸੋ ਬੁਰਾ ਲੱਗ ਰਿਹਾ ਸੀਗਾ ਕਿ ਚਲੋ ਫਿਰ ਵੀ ਅਵਾਰਡ ਤਾਂ ਮਿਲ ਗਿਆ ਇੱਕ ਖੁਸ਼ੀ ਵੀ ਸੀ ਅਤੇ ਉੱਪਰ ਜਾ ਕੇ ਨਹੀਂ ਰਿਸੀਵ ਕਰ ਪਾਏ ਦੈਟ ਵਾਸ ਡਿਸਅਪੁਆਇੰਟਮੈਂਟ ਪਰ ਜਦੋਂ ਇਹ ਕੈਟਾਗਰੀ ਆਈ ਬੈਸਟ ਐਕਟਰੈਸ ਫੀਮੇਲ ਕ੍ਰਿਟਿਕ ਐਂਡ ਬੈਸਟ ਮੇਲ ਕ੍ਰਿਟਿਕ ਮੈਨੂੰ ਇਸ ਕੈਟਾਗਰੀ ਦਾ ਓਨੈਸਟਲੀ ਕੋਈ ਪਤਾ ਨਹੀਂ ਸੀ ਸੋ ਜਦੋਂ ਬੈਸਟ ਐਕਟਰੈਸ ਦੇ ਵਿੱਚ ਸਾਡੀ ਹੀਰੋਇਨ ਧ੍ਰਿਤੀ ਅਨਾਊਂਸ ਹੋਈ ਸੋ ਵੀ ਵਰ ਵੈਰੀ ਹੈਪੀ ਉਸ ਵੇਲੇ ਤੱਕ ਵੀ ਮੈਨੂੰ ਇਹ ਨਹੀਂ ਲੱਗਾ ਸੀ ਕਿ ਬੈਸਟ ਮੇਲ ਕ੍ਰਿਟਿਕ 'ਚ ਮੈਂ ਵੀ ਹੋ ਸਕਦਾ ਮੈਂ ਉੱਥੇ ਬੈਠਾ ਸੈਲਡ ਖਾ ਰਿਹਾ ਸੀ ਟੇਬਲ ਦੇ ਉੱਪਰ ਐਂਡ ਆਲ ਆਫ ਸਡਨ ਜਦੋਂ ਮੇਰਾ ਨਾਮ ਅਨਾਊਂਸ ਹੋਇਆ ਇਟ ਵਾਸ ਆਈ ਮੀਨ ਵੈਰੀ ਐਕਸਾਈਟਿੰਗ ਮੂਮੈਂਟ ਵੀ ਆਲ ਵਰ ਲਾਈਕ ਵੈਰੀ ਹੈਪੀ ਕਿ ਕ੍ਰਿਟਿਕਸ ਨੇ ਸਾਨੂੰ ਇਸ ਕਾਬਲ ਸਮਝਿਆ ਐਂਡ ਵੈਰੀ ਹੈਪੀ ਐਂਡ ਆਫ ਦੀ ਡੇ ਸਾਡੀ ਫਿਲਮ ਨੂੰ ਮੋਸਟ ਪਾਪੂਲਰ ਦਾ ਵੀ ਅਵਾਰਡ ਮਿਲਿਆ ਐਂਡ 4 ਟਰੋਫੀਜ਼ ਸਾਨੂੰ ਟੋਟਲ ਮਿਲੀਆਂ ਸਕਰੀਨ ਪਲੇ ਦੀਆਂ ਮੋਸਟ ਪਾਪੂਲਰ ਫਿਲਮ ਦੀਆਂ ਬੈਸਟ ਐਕਟਰੈਸ ਐਂਡ ਬੈਸਟ ਐਕਟਰ ਦੀਆਂ ਸੋ ਵੀ ਆਰ ਵੈਰੀ ਹੈਪੀ ਵਿਦ ਦ ਕਾਇੰਡ ਆਫ ਅਚੀਵਮੈਂਟ ਵੀ ਡਿਡ ਹੁਣ ਗੁਲਜਿੰਦਰ ਜੀ ਆਪਣਾ ਫਿਲਮ ਰਿਲੀਜ਼ ਹੋ ਗਈ ਡੀਵੀਡੀ ਤੇ ਆ ਗਈ ਤੇ ਅਵਾਰਡ ਸੀਜ਼ਨ ਵੀ ਹੋ ਗਿਆ ਹੁਣ ਇੱਕ ਤਰ੍ਹਾਂ ਆਪਣਾ ਕਲੋਜ਼ ਹੋ ਗਿਆ ਸਾਰਾ ਸਾਡਾ ਹੱਕ ਦਾ ਚੈਪਟਰ ਕਾਫੀ ਹੱਦ ਤੱਕ ਤੇ ਓਵਰਆਲ ਸੈਟੀਸਫਾਈਡ ਹੋ ਤੁਸੀਂ ਆਪਦੇ ਐਫਰਟਸ ਤੋਂ ਤੇ ਹਰ ਚੀਜ਼ ਤੋਂ ਯੈਸ ਸਮੀਰ ਮੋਰ ਦੈਨ ਸੈਟੀਸਫਾਈਡ ਕਿਉਂਕਿ ਦੇਖੋ ਇਹ ਫਿਲਮ ਬਣਾਈ ਸੀ ਮੈਂ ਇੱਕ ਮੇਰੀ ਇੰਟੈਂਸ਼ਨ ਸੀਗੀ ਟੂ ਕਨਵੇ ਅ ਮੈਸੇਜ ਮੇਰਾ ਕੁਛ ਇਹਦੇ ਪਿੱਛੇ ਇਮੋਸ਼ਨਲ ਰੀਜ਼ਨ ਸੀਗਾ ਇਸ ਫਿਲਮ ਨੂੰ ਬਣਾਉਣ ਪਿੱਛੇ ਕਹਾਣੀ ਲਿਖਣ ਪਿੱਛੇ ਕਿ ਇੱਕ ਮੈਸੇਜ ਕਹਿਣਾ ਸੋ ਕਦੀ ਵੀ ਇਹ ਇੰਟੈਂਸ਼ਨ ਨਹੀਂ ਸੀ ਕਿ ਆਪਾਂ ਬੈਸਟ ਐਕਟਰ ਬਣਨਾ ਹੈ ਜਾਂ ਕਦੀ ਵੀ ਬੈਸਟ ਸਕਰੀਨ ਪਲੇ ਦਾ ਅਵਾਰਡ ਲੈਣਾ ਦਿਸ ਵਾਜ ਨੈਵਰ ਦੇਅਰ ਇਨ ਮਾਈ ਮਾਈਂਡ ਸੋ ਡੈਫੀਨੇਟਲੀ ਮੇਰੀ ਲਰਨਿੰਗ ਸੀਗੀ ਫਿਲਮਾਂ ਦੀ ਪਹਿਲਾਂ ਫਿਲਮ ਇੱਕ ਬਣਾਈ ਸੀਗੀ ਮਿੰਨੀ ਪੰਜਾਬ ਉਹਦੇ ਵਿੱਚ ਬਹੁਤ ਸਾਰੇ ਲੈਸਨ ਸਿੱਖੇ ਫਿਰ ਉਸ ਤੋਂ ਬਾਅਦ ਮੈਂ ਨਿਊਯਾਰਕ ਫਿਲਮ ਅਕੈਡਮੀ ਦੇ ਵਿੱਚੋਂ ਟ੍ਰੇਨਿੰਗ ਲਈ ਉਹ ਬਹੁਤ ਕੰਮ ਆਈ ਸ਼ੈਮੂਲ ਜੋਨ ਮੈਮ ਦਾ ਐਕਟਿੰਗ ਵਰਕਸ਼ਾਪ ਲਈ ਕੰਮ ਆਈ ਸੋ ਹੋਰ ਬਹੁਤ ਸਾਰੀਆਂ ਵਰਕਸ਼ਾਪ ਸੀ ਕ੍ਰਿਸ਼ਨ ਸ਼ਾਹ ਨੇ ਇੱਕ ਹਾਲੀਵੁੱਡ ਦੇ ਡਾਇਰੈਕਟਰ ਸੋ ਉਹਨਾਂ ਨੇ ਸਕ੍ਰਿਪਟ ਰਾਈਟਿੰਗ ਦੇ ਉੱਪਰ ਇੱਕ ਵਰਕਸ਼ਾਪ ਲਗਾਈ ਸੀ 1 ਵੀਕ ਦੀ ਉਹ ਅਟੈਂਡ ਕੀਤੀ ਮਤਲਬ ਟੋਟਲ ਜਿੰਨੀ ਵੀ ਲਰਨਿੰਗ ਮੈਂ ਥਰੂ ਆਊਟ ਕਰਦਾ ਰਿਹਾ ਆਪਣੀ ਲਾਈਫ ਦੇ ਇਸ ਮੁਕਾਮ ਤੱਕ ਪਹੁੰਚਣ ਲਈ ਉਹ ਸਾਰੀ ਇਸ ਫਿਲਮ ਦੇ ਵਿੱਚ ਲਾਤੀ ਸੀ ਅੱਛਾ ਐਂਡ ਉਹਦਾ ਫਿਰ ਜੋ ਰਿਜ਼ਲਟ ਆਇਆ ਮਤਲਬ ਇੱਕ ਐਜ਼ ਅ ਕਨਸੈਪਟ ਦਾ ਫਿਲਮ ਹਿੱਟ ਹੋਈ ਆਪਣੇ ਕੰਟੈਂਟ ਕਰਕੇ ਪਰ ਹੁਣ ਉਹਨੂੰ ਜਿਵੇਂ ਮੋਹਰ ਲਾਈ ਆ ਪੀਟੀਸੀ ਨੇ ਬੈਸਟ ਸਕਰੀਨ ਪਲੇ ਅਵਾਰਡ ਦੀ ਮਤਲਬ ਪੂਰੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਨਾਮ ਸੀਗੇ ਧੀਰਜ ਰਤਨ ਜੀ ਸੀ ਰਿੰਪੀ ਪ੍ਰਿੰਸ ਸੀ ਹੋਰ ਜਿਨ੍ਹਾਂ ਦਾ ਸਕਰੀਨ ਪਲੇ 'ਚ ਨੋਮੀਨੇਸ਼ਨ ਹੋਈ ਸੀ ਐਂਡ ਉਹ 20-20 ਸਾਲ ਤੋਂ ਇਸ ਇੰਡਸਟਰੀ 'ਚ ਕੰਮ ਕਰ ਰਹੇ ਨੇ ਬਹੁਤ ਸਾਰੇ ਹੋਰ ਵੀ ਸੀਨੀਅਰ ਲੋਕ ਉਹਨਾਂ ਦੇ ਵਿੱਚ ਇੱਕ ਨਵਾਂ ਮੁੰਡਾ ਜਿਹੜਾ ਪਹਿਲੀ ਵਾਰ ਸਕਰੀਨ ਪਲੇ ਲਿਖ ਰਿਹਾ ਉਹਨੂੰ ਬੈਸਟ ਸਕਰੀਨ ਪਲੇ ਦਾ ਅਵਾਰਡ ਮਿਲਣਾ ਇਟ ਮੀਨਸ ਅ ਲੋਟ ਟੂ ਮੀ ਆਪ ਜੀ ਬਹੁਤ ਵੱਡੀ ਗੱਲ ਯੈਸ ਯੈਸ ਸੋ ਇਸੇ ਤਰ੍ਹਾਂ ਹੀ ਮਤਲਬ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਸਾਨੂੰ ਫਿਲਮ ਨੂੰ ਏ ਸਰਟੀਫਿਕੇਟ ਮਿਲਿਆ ਸੀ ਪਰ ਫਿਲਮ ਚਲੋ ਏ ਸਰਟੀਫਿਕੇਟ ਨਾਲ ਅਸੀਂ ਰਿਲੀਜ਼ ਕੀਤੀ ਇੰਡੀਆ 'ਚ 1.5 ਮਹੀਨਾ ਬਾਅਦ ਰਿਲੀਜ਼ ਹੋਈ ਉਸ ਤੋਂ ਬਾਅਦ ਵੀ ਅਸੀਂ ਇਹ ਸਟਰਗਲ ਜਾਰੀ ਰੱਖੀ ਵਿਦ ਸੈਂਸਰ ਬੋਰਡ ਐਂਡ ACAT ਕੋਲ ਅਸੀਂ ਦੁਬਾਰਾ ਪਹੁੰਚੇ ਸੀ ਅਤੇ ਉੱਥੇ ਹੁਣ ਸਾਨੂੰ ਯੂ ਸਰਟੀਫਿਕੇਟ ਮਿਲ ਚੁੱਕਾ ਹੋਇਆ ਹਾਂਜੀ ਯੂ ਸਰਟੀਫਿਕੇਟ ਮਿਲ ਚੁੱਕਾ ਹੈ ਅਤੇ 2-3 ਚੈਨਲਸ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਐਂਡ PTC ਨਾਲ ਵੀ ਚੱਲ ਰਹੀ ਹੈ ਐਂਡ ਹੋਪਫੁਲੀ ਆਫਟਰ ਦਿਸ ਰੈਕਗਨੀਸ਼ਨ ਆਈ ਥਿੰਕ ਜਲਦੀ ਇਹ ਫਿਲਮ ਜਿਹੜੀ ਹੈ TV ਦੇ ਉੱਪਰ ਬਹੁਤ ਜਲਦ ਆਪਾਂ TV ਤੇ ਦੇਖ ਲਾਂਗੇ ਕਿਉਂਕਿ YouTube ਤੇ ਰਿਸਪੌਂਸ ਫੈਂਟੈਸਟਿਕ ਹੈ ਜਿਹੜਾ YouTube ਤੇ ਬਹੁਤ ਅੱਛੇ ਵਿਊਜ਼ ਨੇ ਹਾਂਜੀ ਹੁਣ ਆਪਾਂ ਤੁਹਾਡੀ ਨੈਕਸਟ ਫਿਲਮ ਤੇ ਟੌਪਿਕ ਸ਼ਿਫਟ ਕਰਨੀ ਹੈ ਯੋਧਾ ਦਾ ਵਾਰੀਅਰ ਯੋਧਾ ਦਾ ਵਾਰੀਅਰ ਕਦੋਂ ਤੱਕ ਫਲੋਰ ਤੇ ਜਾਏਗਾ ਐਂਡ ਆਫ ਦਿਸ ਮੰਥ ਯਾਨੀ 20 ਮਾਰਚ ਦੀ ਅਸੀਂ ਡੇਟ ਪਲਾਨ ਕੀਤੀ ਹੈ ਅੱਛਾ 20 ਮਾਰਚ ਤੋਂ ਸ਼ੂਟ ਸ਼ੁਰੂ ਹੋ ਜਾਏਗਾ ਸ਼ੂਟ ਸ਼ੁਰੂ ਹੋ ਜਾਏਗਾ ਐਂਡ ਵੀ ਆਰ ਵੈਰੀ ਐਕਸਾਈਟਡ ਵੈਰੀ ਹੋਪਫੁਲ ਕਿ ਇਹ ਫਿਲਮ ਆਪਣੇ ਆਪ ਵਿੱਚ ਇੱਕ ਡਿਫਰੈਂਟ ਹੀ ਲੀਗ ਹੈ ਅੱਛਾ ਜੀ ਤੇ ਯੋਧਾ ਤੁਸੀਂ ਹੋ ਯੈਸ ਜੀ ਫਾਈਨਲੀ ਮੈਂ ਹੀ ਪਲੇ ਕਰ ਰਿਹਾ ਹੈ ਅੱਛਾ ਬਹੁਤ ਸਾਰੇ ਇਫਸ ਐਂਡ ਬਟਸ ਹੋਏ ਸੀਗੇ ਵਿੱਚ ਐਂਡ ਦੇ ਵਰ 2-3 ਰੀਜ਼ਨਸ ਜਿਹਦੇ ਕਰਕੇ ਇੱਕ ਵਾਰੀ ਤਾਂ ਮੈਂ ਵੀ ਛੱਡਤਾ ਸੀ ਕਿ ਨਹੀਂ ਯਾਰ ਆਮ ਨਾਟ ਗੋਇੰਗ ਟੂ ਪਲੇ ਦਿਸ ਕਿਉਂਕਿ ਲੋਕਾਂ ਦੀ ਐਕਸਪੈਕਟੇਸ਼ਨ ਤੁਹਾਡੇ ਤੋਂ ਐਕਟਰ ਤਾਂ ਰਹਿਣੀਆਂ ਚਾਹੀਦੀਆਂ ਪਰ ਜਦੋਂ ਤੁਹਾਡੀ ਪਰਸਨਲ ਲਾਈਫ ਦੇ ਵਿੱਚ ਵੀ ਲੋਕਾਂ ਦੀ ਇੰਟਰਫੇਰੈਂਸ ਹੋ ਜਾਏ
ਫਿਰ ਕਿਤੇ ਨਾ ਕਿਤੇ ਤੁਹਾਡੇ ਲਈ ਔਖਾ ਹੋ ਜਾਂਦਾ ਸੋ ਮੈਨੂੰ ਥੋੜ੍ਹਾ ਜਿਹਾ ਕੁਛ ਗੱਲਾਂ ਤੋਂ ਡਿਸਅਪੁਆਇੰਟਮੈਂਟ ਹੋਈ ਬਟ ਲੇਟਰ ਔਨ ਸਾਰੀ ਟੀਮ ਨੇ ਵੈਲਵਿਸ਼ਰਸ ਨੇ ਸਾਡਾ ਹੱਕ ਫੈਨਸ ਨੇ ਥਰੂ ਆਊਟ ਵਰਲਡ ਮੈਨੂੰ ਬੂਸਟ ਕੀਤਾ ਇਨਕਰੇਜ ਕੀਤਾ ਐਂਡ ਆਈ ਥਿੰਕ ਫਾਰ ਦੈਮ ਆਈ ਵਿਲ ਡੂ ਯੋਧਾ ਐਂਡ ਆਈ ਐਮ ਡੂਇੰਗ ਯੋਧਾ ਐਂਡ ਵਾਂਸ ਅਗੇਨ ਵੀ ਵਿਲ ਪ੍ਰੂਵ ਆਰ ਸੈਲਫ ਫਾਰ ਸ਼ੋਰ ਹਾਂਜੀ ਉਹ ਤਾਂ ਸਾਰਿਆਂ ਦੀ ਐਕਸਪੈਕਟੇਸ਼ਨ ਹੈ ਤੇ ਇਹਦੇ ਵਿੱਚ ਹੋਰ ਸਟਾਰਕਾਸਟ ਕੀ ਹੈ ਫਿਲਮ ਦੀ ਇਹਦੇ ਵਿੱਚ ਸਟਾਰਕਾਸਟ ਸਾਡੀ ਜਿਹੜਾ ਹੈ ਅਮਨ ਧਾਲੀਵਾਲ ਹੈ ਅੱਛਾ ਸੋ ਗਿਰਜਾ ਸ਼ੰਕਰ ਨੇ ਬਾਲੀਵੁੱਡ ਦੇ ਐਕਟਰ ਨੇ ਅਹਿਸਾਨ ਖਾਨ ਨੇ ਸੋ ਇਹ ਸਾਰੇ ਬਾਲੀਵੁੱਡ ਦੇ ਲੋਕ ਨੇ ਸੋ ਹੀਰੋਇਨ ਜਿਹੜੀ ਆ ਮੇਰੇ ਕਹਿੰਦਾ ਇੱਕ ਅੱਧੇ ਦਿਨ 'ਚ ਫਾਈਨਲ ਹੋ ਜਾਏਗੀ ਉਹਦੇ 'ਚ ਵੀ ਆਰ ਵੈਰੀ ਕਲੋਜ ਵਿਦ ਨੋਨ ਫੇਸਿਸ ਸੋ ਬਾਕੀ ਵੀ ਜਿਹੜੀ ਤਾਂ ਤੁਹਾਡੀ ਸਾਡਾ ਵਾਲੀ ਧ੍ਰਿਤੀ ਵੀ ਨੋਨ ਫੇਸ ਬਣ ਗਈ ਨੇ ਯੈਸ ਯੈਸ ਡੈਫੀਨੇਟਲੀ ਜੀ ਡੈਫੀਨੇਟਲੀ ਐਂਡ ਡਾਇਰੈਕਟਰ ਉਹੀ ਹੈ ਮਨਦੀਪ ਬੈਨੀਪਾਲ ਐਂਡ ਫਿਲਮ ਨੂੰ ਮੈਂ ਤੇ ਅਮਰਦੀਪ ਗਿੱਲ ਵੀ ਕੋ ਰਾਈਟਰ ਅਨੰਦ ਕਰ ਰਹੇ ਸੀ ਮਿਲ ਕੇ ਲਿਖ ਰਹੇ ਹਾਂ ਸੋ ਬਾਕੀ ਸਾਰੀ ਟੀਮ ਉਹੀ ਹੈ ਅੱਛਾ ਜੀ ਤੇ ਸਿਨੇਮਾ ਕ੍ਰੈਸ਼ ਕਦੋਂ ਤੱਕ ਆ ਜਾਏਗੀ ਇਸ ਸਾਲ ਦੇ ਵਿੱਚ ਆ ਜਾਏਗੀ ਕਿ ਨੈਕਸਟ ਈਅਰ ਤੱਕ ਉਡੀਕਣਾ ਪਏਗਾ ਅਸੀਂ ਇਸੇ ਸਾਲ ਹੀ ਪਲਾਨ ਕਰ ਰਹੇ ਹਾਂ ਕਿਉਂਕਿ ਦੇਖੋ ਜੇ ਵਿਦ ਗੋਡਸ ਗ੍ਰੇਸ ਸਾਰੀ ਸ਼ੂਟਿੰਗ ਅਸੀਂ ਵਿਦ ਇਨ ਟਾਈਮ ਪੀਰੀਅਡ ਖਤਮ ਕਰ ਲਈ ਜਿਹੜਾ ਕਿ ਅਸੀਂ ਸੋਚ ਰਹੇ ਹਾਂ ਕਿ ਐਂਡ ਆਫ ਅਪ੍ਰੈਲ ਜਾਂ ਫਸਟ ਵੀਕ ਆਫ ਮੇ ਤੱਕ ਅਸੀਂ ਕੰਪਲੀਟ ਕਰ ਲਾਂਗੇ ਆਪਣਾ ਸਕੈਡਿਊਲ ਸੋ ਉਸ ਤੋਂ ਬਾਅਦ ਅਸੀਂ ਨਾਲ ਹੀ ਡੇਟ ਅਨਾਊਂਸ ਕਰ ਦਾਂਗੇ ਸੋ ਆਈ ਥਿੰਕ ਅਗਸਤ ਸਤੰਬਰ ਦੇ ਵਿੱਚ ਮਤਲਬ ਇੰਨੇ ਕੁ ਤਿੰਨ ਚਾਰ ਮਹੀਨੇ ਤੋਂ ਜਿਹੜੇ ਨੇ ਸਾਨੂੰ ਵਿੱਚ ਚਾਹੀਦੇ ਹੋਣਗੇ ਪੋਸਟ ਪ੍ਰੋਡਕਸ਼ਨ ਵਾਸਤੇ ਸੋ ਉਸ ਤੋਂ ਬਾਅਦ ਅਸੀਂ ਮੈਨੂੰ ਲੱਗਦਾ ਹੈ ਅਗਸਤ ਸਤੰਬਰ ਚਾਹ ਦੇਣੀ ਚਾਹੀਦੀ ਹੈ ਠੀਕ ਹੈ ਕੁਲਜਿੰਦਰ ਜੀ ਹੁਣ ਤੁਹਾਡੀ ਫਿਲਮ ਲਾਸਟ ਈਅਰ ਵੱਡੀ ਹਿੱਟ ਹੋਈ ਸੀ ਬਹੁਤ ਵੱਡੀ ਹਿੱਟ ਹੋਈ ਸੀ ਪਰ ਤੁਸੀਂ ਪੰਜਾਬੀ ਸਿਨੇਮਾ ਨੂੰ ਆਈ ਐਮ ਸ਼ੋਰ ਬਹੁਤ ਡੀਪਲੀ ਫੋਲੋ ਕਰਦੇ ਹੋ ਤੇ ਕਾਫੀ ਮਤਲਬ ਅਗਸਤ ਸਪਟੈਂਬਰ ਆਉਂਦੇ ਆਉਂਦੇ ਆਡੀਅੰਸ ਨੇ ਫਿਲਮਾਂ ਤੋਂ ਮੂੰਹ ਮੋੜ ਗਿਆ ਸੀ ਤੇ ਨਵਾਂ ਸਾਲ ਚੜਿਆ ਤੇ ਅਜੇ ਵੀ ਕੋਈ ਇੱਕ ਵੀ ਹਿੱਟ ਫਿਲਮ ਨਹੀਂ ਆਈ ਅਜੇ ਤੱਕ ਤੇ ਇਹਦੇ ਪਿੱਛੇ ਤੁਸੀਂ ਕੀ ਰੀਜ਼ਨ ਸਮਝਦੇ ਹੋ ਕੀ ਰੀਜ਼ਨ ਹੈ ਇਹਦਾ ਕਿ ਫਿਲਮਾਂ ਨਹੀਂ ਚੱਲ ਰਹੀਆਂ ਅੱਛੀਆਂ ਫਿਲਮਾਂ ਨਹੀਂ ਹੈ ਕਿ ਆਡੀਅੰਸ ਨੇ ਆਡੀਅੰਸ ਕੋਲ ਟਾਈਮ ਨਹੀਂ ਹੈ ਜਾਣ ਵਾਸਤੇ ਨਹੀਂ ਮੇਰੇ ਖਿਆਲ ਨਾਲ ਬੇਸਿਕਲੀ ਨਾ ਕੰਟੈਂਟ ਦੀ ਕਮੀ ਹੈ ਸਮੀਰ ਦੇਖੋ ਜਿਹੜੀਆਂ ਲਾਸਟ ਸਾਡਾ ਹੱਕ ਤੋਂ ਬਾਅਦ ਨੋਟੀ ਜੱਟ ਫਿਲਮ ਚੱਲੀ ਸੀ ਜੱਟ ਬੋਇਸ ਫਿਲਮ ਚੱਲੀ ਸੀ ਉਸ ਤੋਂ ਬਾਅਦ ਮੇਰੇ ਧਿਆਨ 'ਚ ਨਹੀਂ ਹੈ ਕੋਈ ਫਿਲਮ ਚੱਲੀ ਹੋਵੇ ਆਰ ਐਸ ਵੀ ਪੀ ਨੂੰ ਥੋੜ੍ਹਾ ਠੀਕ ਠੀਕ ਰਿਸਪੋਂਸ ਸੀਗਾ ਅਤੇ ਉਸ ਤੋਂ ਬਾਅਦ ਤਕਰੀਬਨ ਸਭ ਫਿਲਮਾਂ ਜਿਹੜੀਆਂ ਨੇ ਐਵੇਂ ਜਾ ਰਹੀਆਂ ਸੋ ਬੇਸਿਕ ਰੀਜ਼ਨ ਮੇਰੇ ਖਿਆਲ ਨਾਲ ਨਾ ਕੰਟੈਂਟ ਹੈ ਸਕ੍ਰਿਪਟ ਹੈ ਜਿਹਦੇ 'ਤੇ ਕੋਈ ਮਿਹਨਤ ਨਹੀਂ ਕਰ ਰਿਹਾ ਬਸ ਉਹ ਆਈਡੀਆ ਜਿਹਾ ਇੱਕ ਛੋਟਾ ਮੋਟਾ ਕਨਸੀਵ ਕਰਕੇ ਐਂਡ ਮੋਸਟ ਆਫ ਦਾ ਫਿਲਮ ਜਿਹੜੀਆਂ ਰਿਲੀਜ਼ ਹੋਈਆਂ ਕਿਤੇ ਨਾ ਕਿਤੇ ਉਹ ਆਈਡੀਆ ਚੱਕਿਆ ਹੋਇਆ ਸੀਗਾ ਉਹ ਘੱਟ ਪੇਸਟ ਵਾਲਾ ਜਿਹੜਾ ਫਾਰਮੂਲਾ ਨਾ ਉਹ ਆਡੀਅੰਸ ਬਹੁਤ ਸਮਾਰਟ ਹੈ ਹੁਣ ਨਹੀਂ ਐਕਸੈਪਟ ਕਰਦੇ ਜੋ ਮਰਜ਼ੀ ਪਰੋਸ ਦੋ ਦੇ ਡੋਂਟ ਐਕਸੈਪਟ ਇੰਟਰਨੈਟ ਦਾ ਜ਼ਮਾਨਾ ਹੈ ਉੱਥੇ ਗੱਲ ਇੱਕ ਮਿੰਟ 'ਚ ਫੈਲ ਜਾਂਦੀ ਯੈਸ ਯੈਸ ਐਂਡ ਕੰਟੈਂਟ ਰਿਚ ਫਿਲਮਾਂ ਆਉਣਗੀਆਂ ਤੇ ਜ਼ਰੂਰ ਚੱਲਣਗੀਆਂ ਹੁਣ ਮੈਨੂੰ ਬਹੁਤ ਉਮੀਦ ਹੈ ਜਿਹੜੀਆਂ ਹੁਣ ਫਿਲਮਾਂ ਆਉਣਗੀਆਂ ਅਪ੍ਰੈਲ ਆਨਵਰਡਸ ਹਾਂਜੀ ਆਈ ਐਮ ਸ਼ੋਰ ਵਧੀਆ ਚੱਲਣਗੀਆਂ ਕੁਲਜਿੰਦਰ ਜੀ ਥੈਂਕ ਯੂ ਸੋ ਮਚ ਤੁਸੀਂ ਟਾਈਮ ਕੱਢਿਆ ਤੇ ਇਸ ਇੰਟਰਵਿਊ ਵਾਸਤੇ ਸਾਨੂੰ ਸਟੂਡੀਓ ਦਿੱਤਾ ਥੈਂਕ ਯੂ ਸੋ ਮਚ ਇਟਸ ਅ ਪਲੇਜ਼ਰ ਹੈਵਿੰਗ ਯੂ ਔਨ ਪੰਜਾਬੀ ਮੀਡੀਆ ਥੈਂਕ ਯੂ ਵੈਰੀ ਮਚ ਵੀਰ ਐਂਡ ਪੰਜਾਬੀ ਮੈਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਤਿ ਸ਼੍ਰੀ ਅਕਾਲ